जदो देखो तू नसाइया फलाउणी रहनी है तेनू कदा मान मेरा मुंह ना खिलाओ मुंह खोल के देख गंदे खानदान दी ना होवे तां हाय मैनू पता तू तने यही रंग दिखावे कि लंडिए मेरे तां खानदान दा पता तेरे तां खानदान दा अता पता भी नहीं इत्थों आ गया रुड़ियां दा माल कंजर दिया तेरी तीवी तेरी मां ने बोल दिया तू चुप करके मुंह सिउंदी बैठा आराम दी ला दे ओ तू मैनू बोली यार बुढ़िया पहले बुढ़ी दे मुंह ते छकड़ी तां पा ला साला बकवास करी जांदा इत्थे बैठा ओए आकल नाल बोल किते मैथों नासा ना बना ली नासा तां तू बनाएगा वेले नु खान नु जो मिलदा तू पेक्या तो नहीं आउंदी खान नु हां जहज कोको ओह जे बच्चे जहज कपत्ती तेरी मां ओह जती जे मेरी मां तक पहुंची ना तेरी पुत्री कमा तो बड़ी है नी तू हाथ ला के दिखा हाथ पंभीर मां को कमा दू ले लाता हाथ चलो वीरा मर गया मैं हैगा तेरे ते चादर पाउन नू जे किते मेरे वाला काम हो गया तां कमजोरा तां पिया वट ते साल्या मेरा नाम भुल गया हराम दी लाते चंगे काम वास्ते पप्पू ने चादर खियो ए जेते तैनू मैं कराउनियां मैं पवाउनियां तेरे उत्ते चादरा ते पवाउनियां मैं खेस सीधा होके बंदे दा पुत बन के जा थाने ਨਾਜਰ ਦੇ ਗੁੰਮ ਹੋਣ ਦੀ ਰਿਪੋਰਟ ਲਿਖਾ ਕੇ ਆ ਟਹਿ ਜਾਣੇ ਆ ਜਾਣਾ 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 ਕਵਾਸ ਨਾ ਕਰ ਕੁੱਤੇ ਨੂੰ ਭੌਂਕ ਨਾ ਕੁੱਤੀ ਸਰ ਤੂੰ ਕੁੱਤਾ ਅੰਨਾ ਹਾਂ ਬਈ ਕਿਉਂ ਢਾਇਆ ਸੀ ਇਹਨੂੰ ਜਨਾਬ ਸੇਵਾ ਕਰਨ ਨੂੰ ਕਹਿੰਦਾ ਸੀ ਸੇਵਾ ਕੀਤੀ ਹੈ ਜੀ ਥੋੜੀ ਜੀ ਆ ਵਿਜੇ ਆ ਬਾਬਾ ਆਇਆ ਸੀ ਇਹਨੂੰ ਬੁਲਾ ਇੱਧਰ ਬਾਬਾ ਜੀ ਸਾਹਿਬ ਨੇ ਬੁਲਾਇਆ ਹੈ ਨਹੀਂ ਜੀ ਮੈਂ ਤਾਂ ਜੀ ਉਹੀ ਆਇਆ ਸੀ ਨਹੀਂ ਜੀ ਤੁਮਨੇ ਮੈਨੂੰ ਕੋਈ ਕੰਮ ਨਹੀਂ ਜੀ ਬਾਬਾ ਕੀ ਗੱਲ ਆ ਤੂੰ ਅੱਗੇ ਨਹੀਂ ਆਉਂਦਾ ਉਹ ਜਨਾਬ ਜਿਵੇਂ ਅੱਗੇ ਆ ਜਾਂਦਾ ਇਹਨਾਂ ਮਤਲਬ ਸਾਹਿਬ ਉਹਨਾਂ ਨੇ ਮੇਰਾ ਆਹੀ ਹੱਲ ਕਰ ਦੇਣਾ ਸਹੀ ਜੀ ਆਓ ਆਓ ਅੱਗੇ ਆਓ ਇੱਧਰ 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 ਕੁਰਸੀ ਤੇ ਬੈਠੋ ਕੁਰਸੀ ਥਾਣੇਦਾਰ ਸਾਹਿਬ 3 ਕੁ ਮਹੀਨੇ ਹੋ ਗਏ ਮੇਰਾ ਬੜਾ ਮੁੰਡਾ ਜੰਗਲ ਬਣੀ ਗਿਆ ਸੀ ਅਜੇ ਤੱਕ ਮੁੜਿਆ ਨਹੀਂ ਕੰਜਰ ਦਾ ਡੱਬਾ ਵੀ ਨਾਲੇ ਲੈ ਗਿਆ ਬਾਬਾ ਤੂੰ ਡੱਬੇ ਦੀ ਰਿਪੋਰਟ ਲਿਖਾਉਣ ਆਇਆ ਕਿ ਮੁੰਡੇ ਦੀ ਨਹੀਂ ਜੀ ਤੁਸੀਂ ਮੁੰਡੇ ਦੀ ਲਿਖੋ ਡੱਬੇ ਦਾ ਇੰਤਜ਼ਾਮ ਅਸੀਂ ਆਪੇ ਕਰ ਲਾਂਗੇ ਅੱਛਾ 3 ਮਹੀਨੇ ਹੋ ਗਏ ਗੁੰਮ ਹੋਏ ਨੂੰ ਕੋਈ ਨਿਸ਼ਾਨੀ ਜੀ ਡੱਬੇ ਦੀ ਉਹ ਤੇਰੇ ਮੁੰਡੇ ਦੀ ਜੀ ਜਿਹੋ ਜਿਹੇ ਜੱਟਾਂ ਦੇ ਮੁੰਡੇ ਹੁੰਦੇ ਆ ਉਹ ਜਿਹਾ ਤਾਂ ਹੈ ਉਹ ਕੋਈ ਉਹਦਾ ਫੋਟੋ ਫੋਟੋ ਹੈ ਉਹਦੀ ਆਹੋ ਜੀ ਹੈ ਓਏ ਆ ਜਵਾਕ ਘੁੰਮਿਆ ਨਹੀਂ ਜੀ ਤਾਂ ਛੱਤੀਆਂ ਟੁਕਿਆ ਹੋਰ ਕੀ ਫੋਟੋ ਉਹਨੂੰ ਥਿਆ ਹੀ ਨਹੀਂ ਮੈਂ ਕੀ ਕਰਾਂ ਜਿਹੜੀ ਹੱਥ ਲੱਗੀ ਲੈ ਚੰਗਾ ਚੰਗਾ ਅਸੀਂ ਤਫਤੀਸ਼ ਕਰਦੇ ਹਾਂ ਜਦੋਂ ਮਿਲਿਆ ਤਾਂ ਤੁਹਾਨੂੰ ਫੋਨ ਕਰ ਦਿਆਂਗੇ ਜਗਤਾਰ ਬਾਬੇ ਦਾ ਫੋਨ ਨੰਬਰ ਨੋਟ ਕਰ ਲਓ ਠੀਕ ਹੈ ਜੀ ਓਏ ਆ ਕੀ ਰਾਤ ਤਾਂ ਇਹ ਦਾੜੀ ਚਿੱਟੀ ਸੀ ਇਹ ਕਾਲੀ ਕਿਵੇਂ ਹੋ ਗਈ ਜਨਾਬ ਇਹਨਾਂ ਨੇ ਕੱਲ੍ਹ ਦਾੜੀ ਰੰਗੀ ਸੀ ਥੋੜ੍ਹੀ ਜਿਹੀ ਡਾਈ ਬਚ ਗਈ ਮੈਂ ਕਿਹਾ ਡੋਲਣੀ ਵੀ ਤਾਂ ਹੈ ਚੱਲ ਇਹਦੇ ਹੀ ਲਾ ਦਈਏ
ਕੰਜਰੋ ਤੁਸੀਂ ਤਾਂ ਇਹਦੀ ਸ਼ਕਲ ਹੀ ਵਿਗਾੜ ਕੇ ਰੱਖ ਦਿੱਤੀ ਹੈ। ਉਹ ਅਜੇ ਤੱਕ ਇਹਦੀ ਕੋਈ ਸ਼ਨਾਖਤ ਕਰਨ ਨਹੀਂ ਆਇਆ ਜਨਾਬ? ਅਜੇ ਤੱਕ ਕੋਈ ਨਹੀਂ ਆਇਆ ਜਨਾਬ। ਉਧਰ ਵਾਲਾ ਬੁੜਾ ਤੁਰਿਆ ਆਉਂਦਾ। ਸਤਿ ਸ਼੍ਰੀ ਅਕਾਲ ਜਨਾਬ ਜੀ। ਆਇਆ ਬਾਬਾ, ਆਇਆ ਆਇਆ ਬਾਬਾ। ਤੂੰ ਡਰਨਾ, ਇਧਰ ਦੇਖ ਕੇ ਕਿ ਮੁੰਡਾ ਪਛਾਣ ਤੇਰਾ ਹੀ ਹੈ ਨਾ। ਨੱਚ ਨਹੀਂ ਹੋਣਾ ਜਨਾਬ। ਦੇਖ ਲੈ ਬਾਬਾ ਇੱਕ ਵਾਰੀ ਤਸੱਲੀ ਕਰ ਲੈ। ਕਿਹੜਾ ਝੂਠ ਬੋਲਦੇ ਆ, ਨੱਚ ਰਹੀ ਆ ਜੀ ਥਾਣੇਦਾਰ ਸਾਹਿਬ, ਨੱਚ ਰਹੀ ਆ, ਉਹੀ ਦਾੜੀ ਨੱਚ ਰਹੀ ਆ ਜੀ। ਜਗਦਾਰ ਲਵਾਓ ਗੁੱਠਾ ਬਾਬਾ। ਹਾਂ ਹਾਂ ਨਾ ਜੀ ਵਿਕਸਿਆ ਬਾਬਾ। ਤੈਨੂੰ ਬੜੀ ਦੁਖੀ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ, ਤੇਰਾ ਨਾਜਰ ਇਸ ਦੁਨੀਆਂ ਚ ਨਹੀਂ ਰਹਿ। ਨਾਜਰਾ ਨਹੀਂ ਹੋਇਆ, ਨਾਜਰਾ ਨਹੀਂ ਹੋਇਆ, ਡਰ ਗਿਆ ਤੂੰ ਸਾਨੂੰ ਘੁਲਿਆ ਛੱਡ ਗਿਆ ਬਾਈ, ਸਾਡਾ ਵਿਆਹ ਖੜ ਕਰਾਉਂ। ਚੁੱਪ ਕਰ ਤੇ ਹੁਣ ਤੱਕ ਨਹੀਂ ਸਾਨੂੰ ਚੱਕ ਲਿਆ ਆ ਨਾਜਰਾ। ਆ ਮੰਨ ਫਿਰ ਆ ਕੰਮ ਨਿਬੇੜੀਏ, ਕੋਈ ਨਾ ਨਵਾਂ ਪੰਗਾ ਖੜਾ ਹੀ ਰਹਿ। ਚੱਕ ਲਾ ਭਾਈ।